कड़कनाथ मुर्गे टर्की पंछियां दा ए फार्म देखण दे बहुत ही काबल। जगसेब टीवी उत्ते तुहाडा स्वागत आ। अज तुहानू दिखाउने आ एक बहुत ही प्रोफेशनल, इनू चाहे बिजनेस कह लो चाहे इनू जॉब कह लो, ते मुर्गियां दा फार्म इत्थे वीर ने बहुत ही वधिया ढंग दे नाल जाली नुमा जिहड़ी चारदीवारी करके उहदे विच जिहड़ी बहुत खूबसूरत चीज़ देखण वाली आ उह छन्ना पा के ये बहुत ही वधिया दिख दे नाल एक फार्म बनाया होया। सो बहुत वधिया ये बिजनेस आ, क्योंकि आने वाले समय दे विच जिवें महंगाई जिहड़ी वधदी जा रही आ ते खेतीबाड़ी दा जिहड़ा धंधा आ उह भी कुछ इन्ना लाहेवंद नहीं रहा, तो इदां दे साइड बिजनेस करके बंदा काफ़ी कुछ इतों कमाई कर सकदा। सो अज तुहानू सारा अंदर दिखाउने आ कि किवें उन्हां ने मुर्गे वगैरह जां कबूतर होर इह जिहियां जिहड़ियां चीज़ां ਉਹ ਰੱਖੀਆਂ ਹੁੰਦੀਆਂ ਅਤੇ ਕਰਾਉਂਦੇ ਆ ਤੁਹਾਡੇ ਨਾਲ ਵੀਰ ਨਾਲ ਗੱਲ। ਇਹ ਜਿਵੇਂ ਕਿ ਵੀਰ ਨੇ ਆਹ ਪਹਿਲੀ ਹੱਟ ਹੈ ਤੁਹਾਨੂੰ ਆਹ ਆਹ ਦਿਖਾਈ ਦੇ ਰਹੀ ਆ, ਇਹਦੇ ਵਿੱਚ ਇਹਨਾਂ ਨੇ ਕਈ ਵਰਾਇਟੀਆਂ ਦੇ ਜਿਹੜੇ ਕੁੱਤੇ ਆ ਉਹ ਰੱਖੇ ਹੋਏ ਆ। ਸੋ ਬਹੁਤ ਮਹਿੰਗੀਆਂ ਜਿਹੜੀਆਂ ਇਹਨਾਂ ਦੀਆਂ ਇਹ ਕੀਮਤਾਂ ਨੇ। ਸੋ ਇਹ ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇਹ ਕਿਹੜਾ ਨਗਰ ਆ ਜੀ ਆਪਣਾ? ਆਪਣਾ ਜੀ ਖੋਖਰਾ ਪਿੰਡ ਆ ਜੀ। ਅੱਛਾ ਜੀ। ਤੇ ਰੋਪੜ ਡਿਸਟ੍ਰਿਕਟ ਵਿੱਚ ਆ। ਰੋਪੜ ਡਿਸਟ੍ਰਿਕਟ ਜੀ, ਚਮਕੌਰ ਸਾਹਿਬ ਪੈਂਦੀ ਹੈ। ਠੀਕ ਆ, ਠੀਕ ਆ ਜੀ। ਤੇ ਜਿਵੇਂ ਤੁਸੀਂ ਕਹਿੰਦੇ ਆ ਵੀ ਇਹ ਸ਼ੌਂਕ ਜਿਹੜਾ ਆ ਤੁਹਾਨੂੰ ਮਤਲਬ ਕਿ ਕਿੱਦਾਂ ਕੋਈ ਵਿਰਾਸਤ 'ਚ ਮਿਲਿਆ ਜਾਂ ਕੋਈ ਤੁਹਾਡਾ ਆਪਣਾ ਲੇਟੈਸਟ ਕੋਈ ਸ਼ੌਂਕ ਤਾਂ ਇੱਦਾਂ ਦਾ? ਸ਼ੌਂਕ ਇੱਦਾਂ ਹੀ ਜਾਨਵਰਾਂ ਨਾਲ ਥੋੜ੍ਹਾ ਪਹਿਲਾਂ ਤੋਂ ਹੀ ਆਪਾਂ ਨੂੰ ਬਚਪਨ ਤੋਂ ਹੀ ਥੋੜ੍ਹਾ ਲਗਾਵ ਰਹਿੰਦਾ ਸੀਗਾ, ਜਿਵੇਂ ਘਰਾਂ 'ਚ ਆਪਾਂ ਕੁੱਤੇ ਰੱਖ ਲੈਂਦੇ ਸੀ ਤੇ ਮੁਰਗੀਆਂ ਦੇਸੀ ਆਪਣੀਆਂ ਰੱਖ ਲੈਂਦੇ ਹੁੰਦੇ ਸੀ ਖਾਣ ਲਈ ਪਹਿਲਾਂ ਤੋਂ ਹੀ, ਤੇ ਉਦਾਂ ਹੀ ਉਹ ਸ਼ੌਂਕ ਵੱਧਦਾ ਗਿਆ। ਫਿਰ ਸੋਚਿਆ ਗਿਆ ਵੀ ਕਿਉਂ ਨਾ ਇਹਨੂੰ ਪ੍ਰੋਫੈਸ਼ਨਲ ਲੈਵਲ ਤੇ ਲੈ ਕੇ ਜਾਵੇ ਹਨਾ, ਇਹ ਥੋੜਾ ਅੱਗੇ ਵਧਾਇਆ ਜਾਵੇ ਤੇ ਇਹਨੂੰ ਕਿੱਤੇ ਤੌਰ ਤੇ ਵਰਤਿਆ ਜਾਵੇ ਕੰਮ ਨੂੰ। ਠੀਕ ਆ, ਤੁਸੀਂ ਜਿਵੇਂ ਕੀ ਕੁਆਲੀਫਿਕੇਸ਼ਨ ਆ ਜਿਹੜਾ, ਕਿਉਂਕਿ ਇਦਾਂ ਦਾ ਕੰਮ ਜਿਹੜਾ ਕਰਨ ਦੇ ਲਈ ਜਿਹੜਾ ਮਾਈਂਡ ਆ ਉਹ ਵੀ ਬਹੁਤ ਪ੍ਰੀਪੇਅਰਡ ਚਾਹੀਦਾ। ਸੋ ਤਾਂ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਕੀ ਐਜੂਕੇਸ਼ਨ ਲੈਵਲ ਹੈਗਾ ਜੀ ਤੁਹਾਡਾ? ਹਾਂਜੀ, ਮੈਂ ਬੀਟੈਕ ਕਰੀ ਆ ਜੀ ਲਵਲੀ ਯੂਨੀਵਰਸਿਟੀ ਜਲੰਧਰ ਤੋਂ। ਬੀਟੈਕ ਮੇਰੀ ਸਿਵਲ ਇੰਜੀਨੀਅਰਿੰਗ ਵਿੱਚ ਸੀਗੀ ਅਤੇ ਉਸ ਤੋਂ ਬਾਅਦ ਫਿਰ ਮੇਰਾ ਆਪਣਾ ਰੁਝਾਵ ਥੋੜ੍ਹਾ ਇੱਧਰ ਨੂੰ ਹੀ ਸੀਗਾ ਕਿ ਕੁਛ ਐਸਾ ਆਪਣਾ ਬਿਜ਼ਨਸ ਕਰਿਆ ਜਾਵੇ ਜੀ, ਅਤੇ ਫਿਰ ਆਪਾਂ ਇੱਧਰ ਜੁੜ ਗਏ ਸੀ। ਇੱਧਰ ਜੁੜ ਗਏ ਸੀ। ਸੋ ਹੁਣ ਤੁਸੀਂ ਕੈਮਰਾਮੈਨ ਅੰਦਰ ਦਿਖਾਉਣਗੇ ਕੁੱਤੇ ਜਿਵੇਂ ਇਹਨਾਂ ਦੇ ਹੈਗੇ ਕੁਛ, ਬਾਕੀ ਕਹਿੰਦੇ ਕੁਛ ਥੋੜ੍ਹੇ ਦਿਨ ਦੇ ਵਿੱਚ ਇਹਨਾਂ ਨੇ ਕੁਛ ਜਿਹੜੀਆਂ ਨਸਲਾਂ ਸੀ ਉਹ ਵੇਚ ਦਿੱਤੀਆਂ। ਸੋ ਇਹ ਕਿਹੜੀ ਨਸਲ ਦਾ ਕੁੱਤਾ ਹੈਗਾ ਵੀਰ ਜੀ? ਇੱਕ ਬਲੈਕ ਲੈਬਰੇਟਰ ਹੈ ਜੀ ਆਪਣੇ ਕੋਲ। ਅੱਛਾ ਜੀ। ਗੋਲਡਨ ਰਿਟਰੀਵਰ ਹੈ ਜੀ। ਬੁਲਾਇਓ ਥੋੜ੍ਹਾ ਜਿਹਾ ਮਾੜਾ ਜਿਹਾ ਉਹਨੂੰ। ਅਲੈਕਸਾ, ਅਲੈਕਸਾ ਆ ਦਿਖਾਈ ਬਈ। ਇਹ ਜਿਹੜਾ ਅਲੈਕਸਾ ਆ ਇਹ ਜਿਵੇਂ ਬੱਚਾ ਕਹਿ ਲਓ ਜਾਂ ਇਹ ਕਿੰਨੀ ਕੁ ਕੀਮਤ ਹੁੰਦੀ ਹੈ ਜੀ ਇਹਦੀ? ਇਹਦੀ ਤਕਰੀਬਨ 8 ਤੋਂ 10 ਹਜ਼ਾਰ ਬੱਚੇ ਦੀ ਕੀਮਤ ਹੈਗੀ ਆ। ਹਾਂਜੀ, ਥੋੜ੍ਹਾ ਜਿਹਾ ਲੈਬਰਾ ਟਾਈਪ ਜਿਹ ਲੱਗਦਾ ਹੈ। ਲੈਬਰਾ ਹੀ ਹੈ, ਬਲੈਕ ਲੈਬਰਾ। ਬਲੈਕ ਲੈਬਰਾ, ਠੀਕ। ਉਹ ਜਿਹੜਾ ਹੈਗਾ ਜੀ ਉਹ ਗੋਲਡਨ ਰਿਟਰੀਵਰ ਹੈ ਜੀ। ਅੱਛਾ ਜੀ। ਇਹ ਕਿਸਮ ਕਿੱਥੇ ਦੀ ਹੁੰਦੀ ਹੈ ਵੈਸੇ? ਇੰਪੋਰਟਡ ਬਾਹਰਲੀ ਕਿਸਮ ਹੈ? ਹਾਂਜੀ, ਇਹ ਇੰਪੋਰਟਡ ਹੈ, ਬਾਹਰ ਦੀ ਹੁੰਦੀ ਹੈ। ਠੀਕ। ਸੋ ਇਹਨਾਂ ਨੂੰ ਫਿਰ ਤੁਸੀਂ ਕੀ ਕਿਸ ਤਰ੍ਹਾਂ ਦਾ ਕੋਈ ਫੀਡ ਵਗੈਰਾ ਦਿੰਦੇ ਆ ਜਾਂ ਕੀ? ਹਾਂਜੀ, ਇਹ ਫੀਡ ਤੇ ਹੀ ਇਹਨਾਂ ਦੀ ਫੀਡ ਹੁੰਦੀ ਹੈ, ਉਸ ਤੇ ਆਪਾਂ ਪਾਲਦੇ ਆ। ਠੀਕ। ਇਹ ਵੀਰ ਜੀ ਜਿਹੜੇ ਇਹ ਮੁਰਗੀਆਂ ਦੇ ਵਿੱਚ ਮੁਰਗੇ ਹੈਗੇ ਆ ਇਹ ਬਿਲਕੁਲ ਦੇਸੀ ਆ ਕਿ ਜਾਂ ਕੁਛ ਉਹ ਆ? ਇਹ ਬਿਲਕੁਲ ਦੇਸੀ ਬਰੀਡ ਆ ਜੀ, ਕੁਛ ਇਹਦੇ ਚ ਆਪਣੇ ਕੋਲ ਕੜਕਨਾਥ ਹੈ। ਅੱਛਾ ਜੀ, ਆਮ ਦੇਸੀ। ਇਹ ਕੜਕਨਾਥ ਦੇ ਬਾਰੇ ਇਹ ਜ਼ਰੂਰ ਮਾਝਾ ਦੱਸਿਓ ਵੀ ਇਹ ਜਿਹੜਾ ਕੜਕਨਾਥ ਆ ਦੇ ਪ੍ਰੈਫਰੈਂਸ ਦਿੰਦੀ ਹੈ? ਕੜਕਨਾਥ ਜੀ ਐਵੇਂ ਆ, ਕੜਕਨਾਥ ਵਿੱਚ ਥੋੜਾ ਪ੍ਰੋਟੀਨ ਲੈਵਲ ਆਮ ਦੇਸੀ ਨਾਲੋਂ ਥੋੜਾ ਹੋਰ ਵੀ ਜ਼ਿਆਦਾ ਰਹਿੰਦਾ ਹੈ ਤੇ ਕੋਲੇਸਟ੍ਰੋਲ ਫ੍ਰੀ ਰਹਿੰਦਾ ਜੀ ਇਹ, ਤੇ ਕੁਛ ਇਹਦੇ ਚ ਮੈਡੀਕੇਟਿਡ ਪ੍ਰੋਪਰਟੀਜ਼ ਵਗੈਰਾ ਹੈਗੀਆਂ ਜੀ, ਉਹਦੇ ਕਰਕੇ ਥੋੜਾ ਜਿਹਾ ਹੋਰ ਵੀ ਜ਼ਿਆਦਾ ਮਤਲਬ ਕਿ ਮੰਗ ਵਿੱਚ ਰਹਿੰਦਾ। ਇੱਕ ਜਿਹੜਾ ਕੜਕਨਾਥ ਆ ਪ੍ਰੋਪਰ ਵੇਟ ਹੋਵੇ ਤਾਂ ਉਹ ਕਿੰਨੇ ਕੁ ਦਾ ਵਿਕ ਜਾਂਦਾ ਜੀ? ਪ੍ਰੋਪਰ ਵੇਟ ਵੀਰ ਜੀ 700 ਤੋਂ 800 ਦਾ ਪੀਸ, 1000 ਦਾ ਪੀਸ ਇੱਦਾਂ ਚੱਲ ਜਾਂਦਾ ਜੀ। ਇੱਥੇ ਕੋਈ ਹੋਊਗਾ ਕੜਕਨਾਥ ਦਿਖਾਓਗੇ ਤੁਸੀਂ? ਕੜਕਨਾਥ ਐਟਲੀਸਟ ਆਪਣੇ ਕੋਲ ਆਹ ਜਿਹੜੀਆਂ ਮੁਰਗੀਆਂ ਕੜਕਨਾਥ ਮੁਰਗਾ ਆਲਮੋਸਟ ਸੇਲ ਆਹ ਦਿਖਾਇਓ ਵੀ। ਅੱਛਾ, ਉਹ ਦਿਖਾ ਬਲੈਕ ਮੁਰਗਾ, ਉਹ ਮੁਰਗਾ ਆ ਉਹ ਕਾਲਾ ਦੇਖੀ। ਦੇਖੋ ਇਹ ਹੈ ਜਿਹੜਾ ਕੜਕਨਾਥ ਮੁਰਗਾ ਬਲੈਕ ਦੇ ਵਿੱਚ। ਸੋ ਇਹਦੀ ਬਹੁਤ ਮੰਗ ਆ, ਇਹਦਾ ਜਿਹੜਾ ਬਲੱਡ ਆ ਉਹ ਵੀ ਬਲੈਕ ਆ ਜੀ? ਬਲੱਡ ਇਹਦਾ ਬਲੈਕ ਨਹੀਂ ਹੁੰਦਾ ਜੀ। ਅੱਛਾ, ਬਲੱਡ ਆਮ ਮਤਲਬ ਥੋੜਾ ਉਸ ਤੋਂ ਡਾਰਕ ਕਲਰ ਵਿੱਚ ਰਹਿੰਦਾ,
ਬਟ ਇਹ ਹੈ ਕਿ ਇਹਦਾ ਜਿਹੜਾ ਚਿਕਨ ਹੈ ਉਹ ਥੋੜਾ ਬਲੈਕ ਕਲਰ ਵਿੱਚ, ਡਾਰਕ ਕਲਰ ਵਿੱਚ ਰਹਿੰਦਾ ਹੈ ਤੇ ਬਲੈਕ ਕਲਰ ਵੀ ਆਲਮੋਸਟ। ਇਹ ਜਿਹੜਾ ਕੜਕਨਾਥ ਇਹਨਾਂ ਦੀ ਜਿਹੜੀ ਅੰਡਾ ਹੈ ਉਹ ਵੀ ਕੁਛ ਉਹਦੇ ਮਹਿੰਗਾ ਮਿਲਦਾ ਹੋਣਾ। ਹਾਂ ਉਹ ਥੋੜਾ ਜਿਹਾ ਆਮ ਦੇਸੀ ਨਾਲੋਂ ਥੋੜਾ ਮਹਿੰਗਾ ਰਹਿੰਦਾ ਜੀ, ਥੋੜਾ ਮਿਲਦਾ। ਹੁਣ ਕਿਵੇਂ ਕਿੰਨੇ ਕੁ ਅੰਡੇ ਇੱਦਾਂ ਦੇ ਹੈਗੇ ਆ ਤੁਸੀਂ ਜਿਹੜੇ ਦਿਨ ਦੇ ਵਿੱਚ ਸੇਲ ਕਰ ਦਿੰਦੇ ਆ? ਅੰਡੇ ਆਪਣੇ ਆਪਣੇ ਕੋਲ ਤਾਂ ਜੀ ਮਤਲਬ ਕਿ ਚੱਲੀ ਜਾਂਦਾ ਜੀ ਕੰਮ, ਐਟਲੀਸਟ ਆਪਣੇ ਕੋਲ 25 ਟਰੇਆਂ 20 ਟਰੇਆਂ ਡੇਲੀ ਦੀਆਂ ਜਾਂਦੀਆਂ। ਯਾਨੀ ਕਿ ਹਜੇ ਤੁਹਾਡੀ ਸਟਾਰਟਿੰਗ ਆ, ਉਸ ਤੋਂ ਬਾਅਦ ਤੁਸੀਂ ਭਜਾਣ। ਹੁਣ ਕਿੰਨੀ ਕੁ ਇੱਥੇ ਸਟਰੈਂਥ ਹੈਗੀ ਆ ਵੀ ਮੁਰਗੀਆਂ ਦੀ? ਇਸ ਟਾਈਮ ਆਪਣੇ ਕੋਲ 700 ਦੇ ਕਰੀਬ ਮੁਰਗੀ ਹੈਗੀ ਹੈ ਜੀ, ਤੇ ਬਾਕੀ ਕੁਛ ਮੁਰਗਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਹੈਗਾ ਕਿ ਇਹਨੂੰ ਵਧਾਓਗੇ? ਬਿਲਕੁਲ ਜੀ, ਅੱਗੇ ਆਪਾਂ ਫਿਰ ਹੋਰ ਸ਼ੈੱਡ ਬਣਾਵਾਂਗੇ, ਫਿਰ ਇਸ ਨੂੰ ਹੋਰ ਅੱਗੇ ਲੈਵਲ ਤੇ। ਜਿਵੇਂ ਹੁਣ ਇੱਕ ਰੁਝਾਨ ਆ ਕਿ ਬੱਕਰੀ ਜਿਹੜਾ ਪਾਲਣ ਦਾ ਉਹਦੇ ਵਿੱਚ ਬਹੁਤ ਜ਼ਿਆਦਾ ਨਫਾ ਸੁਣਨ ਵਿੱਚ ਆਉਂਦਾ, ਕਿ ਉਹ ਉਹਦਾ ਕੋਈ ਹੈ ਆਈਡੀਆ ਤੁਸੀਂ ਵੀ ਉਸ ਪਾਸੇ ਜਾ ਸਕਦੇ ਆ ਵੀ ਬੱਕਰੀ ਵਾਲੇ ਪਾਸੇ? ਕਿਉਂਕਿ ਇੱਕ ਤਾਂ ਦੁੱਧ ਹੁਣ ਜਿਹੜੀ ਲੇਟੈਸਟ ਆ ਉਹ ਬਹੁਤ ਕਾਫੀ ਦੁੱਧ ਵੀ ਬਹੁਤ ਜ਼ਿਆਦਾ ਦਿੰਦੀਆਂ। ਹਾਂਜੀ ਹਾਂਜੀ ਹਾਂਜੀ, ਬੱਕਰੀ ਦਾ ਇੱਦਾਂ ਆ ਕਿ ਫਿਲਹਾਲ ਜਾਨਵਰ ਤਾਂ ਆਪਾਂ ਕੋਈ ਵੀ ਪਾਲ ਲਈਏ ਜੀ, ਅਗਰ ਉਹਨੂੰ ਪ੍ਰੋਪਰ ਵੇ ਨਾਲ ਆਪਾਂ ਪਾਲ ਰਹੇ ਹਾਂ, ਪ੍ਰੋਪਰ ਉਹਦੀ ਦੇਖ ਰੇਖ ਹੋ ਰਹੀ ਆ, ਤਾਂ ਪ੍ਰੋਫਿਟ ਤਾਂ ਹਰ ਜਾਨਵਰ ਦਿੰਦਾ ਹੀ ਆ। ਬਟ ਇਹ ਆ ਕਿ ਬੱਕਰੀ ਤੇ ਵੀ ਅੱਗੇ ਇਨ ਫਿਊਚਰ ਆਪਾਂ ਮਤਲਬ ਕਿ ਰਿਸਰਚ ਕਰਾਂਗੇ, ਉਹਦੀ ਟ੍ਰੇਨਿੰਗ ਲਵਾਂਗੇ, ਮਤਲਬ ਨੌਲੇਜ ਲੈ ਕੇ ਫਿਰ ਅੱਗੇ ਉਸਦਾ ਵੀ ਆਪਾਂ ਮਤਲਬ ਫਿਊਚਰ ਵਿੱਚ ਆਪਣੀ ਪਲੈਨਿੰਗ ਹੈਗੀਆਂ ਕਿ ਆਪਾਂ ਸ਼ੁਰੂ ਕਰਾਂਗੇ ਨਾਲ ਬੱਕਰੀ ਦਾ ਵੀ। ਜਿਵੇਂ ਆਉਣ ਵਾਲਾ ਇੱਕ ਟਾਈਮ ਆ, ਮਹਿੰਗਾਈ ਬਹੁਤ ਆ, ਬਿਜ਼ਨਸ ਹਰ ਤਰ੍ਹਾਂ ਦਾ ਲਗਭਗ ਫੇਲ ਹੁੰਦਾ ਹੀ ਲੱਗਦਾ ਆ, ਇਹ ਜਿਹੜਾ ਤੁਹਾਡਾ ਜੇ ਬਿਜ਼ਨਸ ਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕਿੰਨਾ ਕੁ ਇਹ ਸਾਰਥਕ ਆ, ਕਿੰਨਾ ਕੁ ਵਧੀਆ? ਇਹ ਬਿਜ਼ਨਸ ਬਹੁਤ ਅੱਛਾ ਬਿਜ਼ਨਸ ਹੈ, ਇਸ ਨੂੰ ਅਪਣਾਉਣਾ ਚਾਹੀਦਾ ਹੈ। ਕੁਛ ਲੋਕ ਆਪਣੇ ਸ਼ਰਮ ਕਰਦੇ ਆ ਇਹਨਾਂ ਚੀਜ਼ਾਂ ਤੋਂ, ਇਸ ਚੀਜ਼ ਵਿੱਚ ਸ਼ਰਮ ਕੋਈ ਨਹੀਂ ਹੈ। ਆਪਾਂ ਕੰਮ ਕੋਈ ਵੀ ਹੋਏ, ਰੁਜ਼ਗਾਰ ਹੈ ਆਪਣਾ ਜੀ, ਆਪਣੀ ਰੋਟੀ ਰੋਟੀ ਹੁੰਦੀ ਹੈ ਉਹਦੇ 'ਚ, ਅਤੇ ਉਹਦੇ 'ਚ ਸ਼ਰਮ ਵਾਲੀ ਕੋਈ ਗੱਲ ਨਹੀਂ ਹੁੰਦੀ। ਅਤੇ ਪਲੱਸ ਇਹਦੇ 'ਚ ਇਹ ਆ ਕਿ ਇਹਦੇ ਵਿੱਚ ਫੇਲੀਅਰ ਕੁਛ ਅਣਗਹਿਲੀਆਂ ਕਰਕੇ ਫੇਲੀਅਰ ਹੋ ਸਕਦਾ ਬੰਦੇ ਨੂੰ, ਵੈਸੇ ਇਹਦੇ 'ਚ ਫੇਲੀਅਰ ਅਦਰਵਾਈਜ਼ ਅਦਰਵਾਈਜ਼ ਐਸੀ ਕੋਈ ਗੱਲ ਨਹੀਂ ਹੈ। ਹੁਣ ਆਪਣੇ ਕੋਲ ਫ੍ਰੀ ਰੇਂਜ ਵਿੱਚ ਰਹਿੰਦਾ ਹੈ ਜਾਨਵਰ, ਅਤੇ ਕੁਛ ਪਾਰਟ ਇਹਨਾਂ ਨੂੰ ਆਪਾਂ ਦਾਣਾ ਦੇਈਦਾ ਆ, ਆਪਣਾ ਦਾਣਾ ਤਿਆਰ ਕਰਵਾਈਦਾ ਜੀ, ਉਹ ਦਾਣਾ ਹੋ ਜਾਂਦਾ, ਅਤੇ ਕੁਛ ਇਹ ਆਪਣਾ ਬਾਹਰੋਂ ਫੀਡ ਲੈਂਦੇ ਆ। ਸੋ ਜਿਵੇਂ ਵੀਰ ਨੇ ਆਪਾਂ ਨੂੰ ਦੱਸਿਆ, ਜਾਣਕਾਰੀ ਦਿੱਤੀ ਆ ਕਿ ਬਹੁਤ ਵਧੀਆ ਬਿਜ਼ਨਸ ਆ, ਇੱਕ ਤਾਂ ਤੁਸੀਂ ਇਹਨਾਂ ਜਾਨਵਰਾਂ ਦੇ ਵਿੱਚ ਰਹਿੰਦੇ ਆ ਅਤੇ ਇਹ ਖੁੱਲ੍ਹੇ ਫਿਰਦੇ ਆ, ਕੋਈ ਬੰਨੇ ਹੋਏ ਨਹੀਂ ਹੈਗੇ, ਕੋਈ ਜਿਹੜੇ ਇਹ ਪੰਛੀ ਆ ਕੋਈ ਟੋਰਚਰ ਨਹੀਂ ਹੈਗੇ। ਸੋ ਆਲਮੋਸਟ ਜਿਹੜਾ ਇਹਨਾਂ ਦਾ ਚਿਕਨ ਆ ਉਹ ਜਿਵੇਂ ਹੋਰ ਤੁਸੀਂ ਦੇਖਿਆ ਕਿ ਗੱਡੀਆਂ ਦੇ ਵਿੱਚ ਕਿਵੇਂ ਮੁਰਗਿਆਂ ਨੂੰ ਲੱਦੀ ਫਿਰਦੇ ਆ, ਨਾ ਉਹਨਾਂ ਨੂੰ ਕੋਈ ਠੰਡ ਦਾ ਕੋਈ ਸਿਸਟਮ, ਨਾ ਕੋਈ ਪਾਣੀ ਦਾ, ਹੈ ਨਾ ਜੀ? ਅਤੇ ਇਹ ਬਹੁਤ ਹੀ ਪ੍ਰੋਪਰ ਖੁੱਲ੍ਹੇ ਦੇ ਵਿੱਚ ਪਲੇ ਹੋਏ ਜਾਨਵਰ ਆ, ਜਿਹੜੇ ਵੀਰ ਕੁਛ ਚਿਕਨ ਵਗੈਰਾ ਖਾਂਦੇ ਆ, ਅਤੇ ਉਹਨਾਂ ਨੂੰ ਇਹਦੇ ਵਿੱਚੋਂ ਪੂਰੇ ਦੇ ਪੂਰੇ ਪ੍ਰੋਟੀਨਸ ਜਿਹੜੇ ਆ ਉਹ ਮਿਲ ਸਕਦੇ ਆ। ਸੋ ਵੀਰ ਨੇ ਜਿਹੜਾ ਬਿਜ਼ਨਸ ਲੈਵਲ ਦੱਸਿਆ ਕਿ ਬਹੁਤ ਵਧੀਆ ਇਹ ਬਿਜ਼ਨਸ ਆ, ਸੋ ਸਾਈਡ ਬਿਜ਼ਨਸ ਆ, ਕਿਉਂਕਿ ਜ਼ਿਮੀਂਦਾਰਾਂ ਦੇ ਕੋਲ ਕਾਫੀ ਜ਼ਮੀਨ ਹੁੰਦੀ ਆ, ਆਪਾਂ ਕੀਲਾ ਖੰਡ ਸਾਈਡ 'ਤੇ ਰੱਖ ਕੇ ਇਹ ਜਿਹੜਾ ਇਸ ਤਰ੍ਹਾਂ ਦਾ ਬਿਜ਼ਨਸ ਆ ਉਹ ਸਟਾਰਟ ਕਰ ਸਕਦੇ ਹਾਂ। ਸੋ ਨਾਲ ਨਾਲ ਵੀਰ ਨੇ ਆਪਣੀ ਕੁਆਲੀਫਿਕੇਸ਼ਨ ਵੀ ਦੱਸੀ ਆ ਕਿ ਇੱਕ ਸਿਵਲ ਇੰਜੀਨੀਅਰ ਕਰਕੇ ਉਹ ਵੀਰ ਇਹ ਜਿਹੜਾ ਕੰਮ ਕਰ ਰਿਹਾ, ਇਹ ਇਹਨਾਂ ਦਾ ਕੁਝ ਸ਼ੌਂਕ ਵੀ ਆ ਅਤੇ ਨਾਲ ਨਾਲ ਕਿੱਤਾ ਵੀ। ਸੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਇਹਨਾਂ ਦੀ ਜਿਹੜੀ ਮੁਰਗੀ ਫਾਰਮ ਆ ਉਹਦੇ ਵਿੱਚ ਕਿਵੇਂ ਮੁਰਗੀਆਂ ਜਿਹੜਾ ਇਹ ਆਜ਼ਾਦ ਇਹ ਘੁੰਮਦੀਆਂ ਨੇ, ਸੋ ਪ੍ਰੋਪਰ ਕਿਵੇਂ ਇਹ ਫੀਡ ਵਗੈਰਾ ਪਾਉਂਦੇ ਆ ਅੰਦਰ ਚੱਲ। ਲੰਬੇ ਦਿਖਾਦੇ ਸਾਰੀ ਜਿਹੜੀ ਸਟਰੈਂਥ ਦਿਖੇ। ਪੰਛੀ ਆ ਇਹਨਾਂ ਨੂੰ ਟਰਕੀ ਕਿਹਾ ਜਾਂਦਾ, ਸੋ ਵੀਰ ਤੋਂ ਇਹਨਾਂ ਬਾਰੇ ਵੀ ਜਾਣਕਾਰੀ ਜ਼ਰੂਰ ਲੈਂਦੇ ਹਾਂ ਵੀ ਜੀ ਇਹ ਜਿਹੜਾ ਪੰਛੀ ਆ ਟਰਕੀ ਦਾ ਨਾਂ ਆ, ਇਹ ਮੇਲ ਫੀਮੇਲ ਦੋਨੇ ਆ ਜਾਂ ਕਿਵੇਂ ਆ ਜੀ? ਇਹ ਦੋਨੋਂ ਮੇਲ ਹੀ ਆ ਆਪਣੇ ਕੋਲ ਇਸ ਟਾਈਮ ਜੀ। ਅੱਛਾ ਜੀ, ਤੇ ਅੱਗੇ ਇਹ ਜਸਟ ਆਪਾਂ ਦੋ ਬੱਚੇ ਲੈ ਕੇ ਆਏ ਸੀਗੇ ਜੀ, ਓਕੇ, ਇੱਕ ਵਾਰ ਪਾਲਣ ਪੋਸ਼ਣ ਇਹਨਾਂ ਦੇਖਣ ਲਈ, ਤੇ ਅੱਗੇ ਇਹਨਾਂ ਨੂੰ ਵੀ ਆਪਾਂ ਹੋਰ ਬੜੇ ਲੈਵਲ ਤੇ ਲੈ ਕੇ ਜਾਵਾਂਗੇ ਜੀ। ਇਹਨਾਂ ਨੂੰ ਇਹਨਾਂ ਦਾ ਕੋਈ ਅੰਡਾ ਹੀ ਵਿਕਦਾ ਹੈ ਜਾਂ ਕਿ ਇਹ ਮੀਟ ਪਰਪਸ ਲਈ ਯੂਜ਼? ਮੀਟ ਪਰਪਸ ਲਈ, ਸ਼ੌਂਕ ਲਈ ਵੀ ਲੋਕ ਲੈ ਕੇ ਜਾਂਦੇ ਆ ਜੀ, ਤੇ ਪਲੱਸ ਇਹ ਮੀਟ ਪਰਪਸ ਲਈ ਯੂਜ਼ ਹੁੰਦਾ ਜੀ। ਓਕੇ ਓਕੇ, ਇਹ ਮਤਲਬ ਕਿ ਜਿਵੇਂ ਕਹਿ ਲਓ ਵੀ ਜਿਵੇਂ ਲੋਕ ਲੈ ਜਾਂਦੇ ਆ, ਕੋਈ ਇਹਦਾ ਗੰਦ ਵਗੈਰਾ ਤਾਂ ਨਹੀਂ ਪਾਉਂਦੇ ਕੋਈ, ਕਿ ਅੱਗੇ ਫੀਡ ਹੀ ਖਾਂਦੇ ਜਾਂ ਹੋਰ ਕੁਛ ਵੀ? ਹਾਂਜੀ, ਆਮ ਮੁਰਗਿਆਂ ਵਾਲਾ ਹੀ ਦਾਣਾ ਇਹਨਾਂ ਨੂੰ ਯੂਜ਼ ਹੁੰਦਾ ਜੀ। ਅੱਛਾ, ਤੇ ਬਾਕੀ ਹਰਾ ਤਾਂ ਹਰ ਚੀਜ਼ ਲਈ ਹੁੰਦਾ ਹੀ ਹੈ। ਨਹੀਂ ਨਹੀਂ ਬਹੁਤ ਹੀ ਵਧੀਆ ਇਹ ਪੰਛੀ ਆ, ਦੇਖੋ ਦੇਖਣ ਦੇ ਲਾਇਕ ਕਿਵੇਂ
चुंझ जिहड़ी आ उहनां दी बकायदा ढकी जांदी आ इक रैड कलर दा जिहड़ा इहनां दा मास आ ते गल दे विच वी बहुत ही वधिया जिहड़ा वी उह इक कुदरत ने ਇਹ ਕੁਦਰਤੀ ਜਿਵੇਂ ਇਹਨਾਂ ਦੇ ਗਲ ਦੇ ਵਿੱਚ ਕੋਈ ਨੈਕਲੈਸ ਪਾਇਆ ਹੋਵੇ ਐਂ ਇੱਦਾਂ ਲੱਗਦਾ ਅਤੇ ਬਹੁਤ ਹੀ ਵਧੀਆ ਦੇਖਣ ਨੂੰ ਇਹ ਇਹ ਪੰਛੀ ਸੋ ਕੁਦਰਤ ਨੇ ਦੁਨੀਆ ਦੇ ਉੱਤੇ ਸੰਸਾਰ ਦੇ ਉੱਤੇ ਬਹੁਤ ਹੀ ਅਜੀਬੋ ਗਰੀਬ ਤਰ੍ਹਾਂ ਦੇ ਪੰਛੀ ਅਤੇ ਜਾਨਵਰ ਜਿਹੜੇ ਉਹ ਬਣਾਏ ਹੋਏ ਆ ਸੋ ਦਿੰਦੇ ਆ ਜੀ ਅੱਛਾ ਜੀ ਗੀਜ਼ ਵੀ ਕਹਿ ਦਿੰਦੇ ਇੰਗਲਿਸ਼ ਵਿੱਚ ਜੀ ਓਕੇ ਹਾਂਜੀ ਸੋ ਤੁਸੀਂ ਦੇਖ ਰਹੇ ਆ ਕਿ ਵੀਰ ਦਾ ਦੱਸਣਾ ਹੈ ਕਿ ਰਾਜਹੰਸ ਜਿਹੜਾ ਇਹ ਪੰਛੀ ਆ ਸੋ ਇਹ ਇਹ ਲਗਭਗ ਜਿਵੇਂ ਬਾਹਰੋਂ ਬਾਹਰ ਦੇ ਪੰਛੀ ਆ ਪ੍ਰਵਾਸੀ ਤੇ ਦੇਖਣ ਦੇ ਵਿੱਚ ਬਹੁਤ ਹੀ ਵਧੀਆ ਜਿਵੇਂ ਮੜਕ ਦੇ ਨਾਲ ਦੇਖੋ ਕਿਵੇਂ ਇਹ ਤੁਰਦਾ ਆ ਸੋ ਦੇਖੋ ਇੱਕ ਮੋਰ ਦੀ ਸ਼ਕਲ ਦੇ ਵਿੱਚ ਜਿਹੜੇ ਫੰਗ ਆ ਇਹ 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 ਖਿਲਾਰਦੇ ਆ ਪੰਛੀ ਇੱਦਾਂ ਪੂਰੇ ਐਂ ਕਰਕੇ ਖਿਲਾਰਦੇ ਫਿਰ ਤਾਂ ਪੂਰੇ ਖਿਲਾਰਦੇ ਪਰ ਵੀ ਪਿੱਛੇ ਹੋ ਜਾ ਆਪਣੇ ਕੋਲ ਤਾਂ ਬਥੇਰਾ ਫੋਕਸ ਆ ਲੰਬਾ ਆ ਉਹ ਪਿੱਛੇ ਹੋ ਜਾ ਜੇ ਕਰ ਲੈਣ ਇਹ ਡਰਦੇ ਆ ਅੱਛਾ ਬਹੁਤ ਆ ਨਾ ਜਿੰਨੇ ਵੀ ਤੁਹਾਡੇ ਕੋਲ ਪੰਛੀ ਆ ਉਹ ਉਹਨਾਂ ਦਾ ਸਾਨੂੰ ਵੇਰਵਾ ਇਹ ਤੁਸੀਂ ਦੱਸਿਆ ਸੋ ਜੱਗ ਸੇਵ ਟੀਵੀ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਬਿਲਕੁਲ ਥੈਂਕ ਯੂ ਮੇਰੇ ਵੱਲੋਂ ਵੀ ਬਹੁਤ ਧੰਨਵਾਦ ਸ਼ੁਕਰੀਆ ਤੁਸੀਂ ਸਾਡੇ ਫਾਰਮ ਤੇ ਆਏ ਤੇ ਆਪਣਾ ਟਾਈਮ ਕੱਢਿਆ ਤੁਸੀਂ ਸਾਡੇ ਲਈ ਓਕੇ ਥੈਂਕ ਯੂ ਥੈਂਕ ਯੂ ਓਕੇ